महताब सिंह नाम का सितारा निकलिया जिहड़ा भारतीय टीम दे विच फुटबाल दी टीम विच सिलेक्शन हो चुकी है उस वीर दी। इतना ही उन्हूं शुरू तो छोटे तो ही बचपन तो ही बड़ा सी कदी कोठे ते छाल मारती भज के गुड्डी ले आया कदी उत्थों ही मारती जी जी जी। जो आख देंदे तेन ठुड्डियां चो लभना की है तू ठुड्डे मारदा रहिना रात दिन। बॉर्डर बेल्ट दे ग्राउंडां जरूर आओ क्योंकि आ नशियां दा जिहड़ा दरिया वग रहा इहनूं आपां तकड़े होके खत्म करिए। सो अज असी पहुँचे हैं जी खेमकरन दे विच। खेमकरन ये बार्डर बेल्ट हैगी बिल्कुल बार्डर का इलाका है तो इत्थे दी अज दी जिहड़ी स्टोरी है ना ये बहुत माण वाली गल है माझे वास्ते माझे दे लोकां वास्ते बहुत वड्डी माण वाली गल है कि खेमकरन छोटा जिहा बिल्कुल कस्बा है पछड़िया होया इलाका है पर इत्थों एक सितारा महताब सिंह नाम का सितारा निकलिया जिहड़ा भारतीय टीम दे विच फुटबाल दी टीम विच सिलेक्शन हो चुकी है उस वीर दी। ते मैं तुहानू उहनां दे घर दे करी हालात दिखा देवां। ये वो घर है जिस घर दे विच महताब सिंह अपने छोटे परिवार दे नाल रहिंदा है ते किसानी दे नाल ये जुड़िया होया परिवार है बिल्कुल ही सादा ते सिंपल लोग ने बार्डर दे लोग जाने जांदे ने अपने खुले सुभा ते खुले खाण पीण दे। इधरले पासे तुसीं देख सकदे हो खेती दे संद जिहड़े आ उह खड़े ने ते इधरले पासे तुसीं देखो अज वी उह काढ़नी जिहड़ी है जिहड़ी काढ़नी दे विच्चों दुध पीता जांदा सी उह पुराना बिल्कुल पिछोकड़ जिहड़ा संभाल के रखे ते साडे नाल इस वेले महताब सिंह दी माता जी जुड़ रहे ने आओ माता जी दे नाल गल्लबात करदे आ। माता जी सत श्री अकाल। सत श्री अकाल। सब तो पहला तो बहुत बहुत वधाइयां तुहानू। तुहानू वीरां नू वी। बेटा सिलेक्ट हो गया फुटबाल टीम विच की कहना चाहुंदे हो? वधिया आने भी चलो हो गया वधिया काम महाराज ने कीता सारा कुछ भी जो कीता जी जी जी। ते इतना ही उन्हूं शुरू तो छोटे तो ही बचपन तो ही बड़ा सी कदी कोठे ते छाल मारती भज के गुड्डी ले आया कदी उत्थों मारती जी जी जी। ते हुण वेखो तुसीं 8 साल उत्थे इक्के थां रह के जी कोई नहीं उन्हें परवाह कीती आपदी भी मैनूं इत्थे पैसा नहीं मगर आउंदा जां किवें आ। ते सुभाअ जे भी उहदा उहो ही आ भावें जिन्ने मर्जी पैसे ने उन्हें नहीं शोह नहीं विखाउंदा जी जी जी। घर दे विच कौन कौन होर कौन कौन होर तो काके बेटे हड़े व्याए। अच्छा अच्छा। ते एक होर रहिंदा हुण व्याहुण वाला ते डैडी इन्हां दे इन्हां नूं 3-4 साल हो गए इत्र मंजे ते बैठे। अक्सर ना माता जी की होंदा वा भी जदों साडा बच्चा कोई खेडण जांदा है ना अहीं क्योंकि अहीं पिंडां दे लोक सानूं नहीं पता इन्हां चीज़ां बारे अहीं की करदे अहीं कहिंदे उह कोई कम्म कार कर लिया करो 24 घंटे खेडदे रहिंदे हो कदी इस तरां दा होया सी घर विच? आहो ते उह आही देंदे ही उहदा डैडी होणी जदों खेत नहीं सी मगर जांदे किते खेडण जांदे ही ते उह आख देंदे तैनूं ठुड्डियां चों लभणा की है तूं ठुड्डे मारदा रहिंदा रात दिन। ते वेख लो हुण उहनां ने मुल पाता हुण लगदा है ना भी उह मेहनत जिहड़ी सफल हो गई है। मेहनत बड़ी कीती उन्हें कोई लीड़े दा आपदी दे नहीं कीती कोई खाण नाल नहीं कीती कोई भी जिवें भुखा त्याया बंदा रहिंदा है भुखा त्याया रह के भी इवें चलो गुरु ने अड़पाता इत्थों बताई। अक्सर परिवार का साथ जिहड़ा ना होना बड़ा जरूरी है ते तुसीं जिद्दां दस्सिया भी पहला भी अहीं रोकदे रहे भी अज माण महसूस हो रहा बेटे ते ते माण तां फिर इस तरह ही है भी जिहदी चंगी गल होवे ते माँ नूं तां अजे भी ना ਵੀ ਜਦੋਂ ਚੰਗਾ ਆਉਂਦੇ ਵਧਾਈ ਦਿੰਦੇ ਉਦੋਂ ਮਾਂ ਨੂੰ ਤਾਂ ਅਜੇ ਵੀ ਹੁੰਦਾ ਵੀ ਮਹਾਰਾਜ ਤੂੰ ਹੀ ਆ ਜੀ ਜੀ ਹੁਣ ਖੁਸ਼ੀ ਮਹਿਸੂਸ ਹੋਊਗੀ ਜਦੋਂ ਟੀਵੀ ਤੇ ਵੇਖੋ ਤੇ ਹਾਂਜੀ ਹਾਂਜੀ ਫਿਰ ਟੀਵੀ ਤੇ ਅਸੀਂ ਸਾਰੇ ਕਾਕੇ ਬੱਚੇ ਜਿਹੜੇ ਨਿੱਕੇ ਉਹ ਵੀ ਵੇਂਦੇ ਅੱਛਾ ਅੱਛਾ ਤੇ ਆਂਢ ਗੁਆਂਢ ਸਾਡਾ ਪਿੰਡ ਵੀ ਸਾਰਾ ਖੇਮਕਰਨ ਵੇਂਦਾ ਜੀ ਜੀ ਤੇ ਇਸ ਤਰ੍ਹਾਂ ਵੇਂਦੇ ਕਰਕੇ ਦਿਨੇ ਬਾਹਰ ਬੂਰ ਜਾਈਏ ਤੇ ਦੱਸ ਦਿੰਦੇ ਆ ਫਲਾਨਾ ਇਸ ਤਰ੍ਹਾਂ ਖੇਡਦਾ ਇਸ ਤਰ੍ਹਾਂ ਖੇਡਦਾ।
ਤੇ ਮਾਤਾ ਜੀ ਇਹ ਨਾ ਬਾਰਡਰ ਬੈਲਟ ਆ, ਇੱਥੇ ਜ਼ਿਆਦਾਤਰ ਸੁਵਿਧਾਵਾਂ ਵੀ ਨਹੀਂ ਹੋਣੀਆਂ ਹੈਗੀਆਂ, ਜਿਸ ਤਰ੍ਹਾਂ ਵੀ ਕੋਈ ਗਰਾਊਂਡ ਨਹੀਂ ਵਧੀਆ ਹੈਗੀ। ਗਰਾਊਂਡ ਆ ਤਾਂ ਵੀਰੇ ਗਰਾਊਂਡ ਅੱਜ ਤੁਸੀਂ ਵੇਖੋ ਵੀ ਇੰਨੀ ਕੁ ਜਿਹੜੀ ਬਣਾਈ, ਇਹ ਤਾਂ ਉਹਦੇ ਜਾਣ 'ਚ ਹੀ ਬਣੀ ਆ, ਅਤੇ ਨਹੀਂ ਤਾਂ ਇੱਥੇ ਤਾਂ ਕਿੱਲੇ ਗੱਡੇ ਹੁੰਦੇ ਸੀ, ਰੂੜੀਆਂ ਲੋਕਾਂ ਮਗਰ ਲਾਈਆਂ ਹੁੰਦੀਆਂ ਸੀ, ਸਹੁੰ ਬਹਿਸ ਕਰਨੀ, ਦੂਜੇ ਆਖਣਾ ਮੈਂ ਬੰਨੇ ਨੇ ਡੰਗਰ, ਦੂਜੇ ਆਖਣਾ ਮੈਂ ਬੰਨਣੇ, ਅਤੇ ਇਹਦਾ ਉਹਦੇ ਮੁਤਾਬਕ ਦੇ ਜਾਣ ਕਰਕੇ ਹੀ ਕੰਧ ਕੌਲਾ ਹੋਇਆ ਚਾਰ ਚੁਫੇਰੇ, ਅਤੇ ਆਹ ਹੁਣ ਉਹਨਾਂ ਨੂੰ ਮੁੰਡੇ ਸਾਸ ਦੇਣ ਡਏ ਨੇ ਬਾਹਰ ਬੂਰ ਦੇ ਵੀ, ਆਪਾਂ ਇੰਨੇ ਪੈਸੇ ਘੱਲ ਗਏ ਅਤੇ ਗਰਾਊਂਡ ਬਣਾਈ, ਬਾਹਰਲੇ ਵੀਰਾਂ ਨੇ ਸਾਥ ਦਿੱਤਾ, ਉਹਨਾਂ ਸਾਥ ਦਿੱਤਾ, ਸਰਕਾਰ ਵੱਲੋਂ ਕੁਛ, ਸਰਕਾਰ ਨੇ ਨਹੀਂ ਕੁਛ ਵੀ ਦਿੱਤਾ, ਸਰਕਾਰ ਨੇ ਤਾਂ ਕੱਖ ਵੀ ਨਹੀਂ ਦਿੱਤਾ ਇੱਕ ਉਹਨਾਂ ਨੂੰ। ਜੀ ਜੀ ਹਾਂ। ਸੋ ਸਵਾਮੀ ਮਾਤਾ ਜੀ ਨੇ, ਅਤੇ ਇੱਧਰਲੇ ਪਾਸੇ ਮੇਰੇ ਨਾਲ ਭਾਈ ਸਾਹਿਬ ਵੀ ਮੌਜੂਦ ਨੇ, ਮਹਿਤਾਬ ਜੀ ਦੇ ਛੋਟੇ ਬ੍ਰਦਰ ਨੇ, ਆਓ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਵੀਰ ਜੀ ਕੀ ਹਾਲ ਚਾਲ? ਬਹੁਤ ਵਧੀਆ ਭਾਈ। ਕਿਵੇਂ ਲੱਗ ਰਿਹਾ ਅੱਜ, ਮਹਿਸੂਸ ਹੋ ਰਿਹਾ, ਮਾਣ ਮਹਿਸੂਸ ਹੋ ਰਿਹਾ ਬਾਈ? ਬਹੁਤ ਵਧੀਆ ਲੱਗ ਰਿਹਾ ਭਾਈ, ਆਪਾਂ ਨੂੰ ਮਤਲਬ ਬਹੁਤ ਮਾਣ ਮਹਿਸੂਸ ਹੋ ਰਿਹਾ, ਸਾਰੇ ਇਲਾਕੇ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਆਪਣੇ ਵੀਰ ਨੇ ਬਹੁਤ ਤਰੱਕੀ ਕੀਤੀ, ਇੰਡੀਆ ਟੀਮ ਵਿੱਚ ਵੀਰ ਦਾ ਨਾਮ ਆ ਗਿਆ। ਜੀ ਜੀ। ਅਕਸਰ ਜ਼ਿਆਦਾਤਰ ਕੀ ਹੁੰਦਾ ਵੀ ਇਹ ਖੇਮਕਰ ਦਾ ਇਲਾਕਾ ਨਾ ਮਸ਼ਹੂਰ ਇਹੋ, ਆਪਾਂ ਦੇਖਦੇ ਰੋਜ਼ ਖਬਰਾਂ ਦੇਖਦੇ ਆ, ਡਰੋਨ ਆ ਗਿਆ, ਸਮੈਕ ਆ ਗਈ, ਨਸ਼ਾ ਆ ਗਿਆ, ਹੈ ਨਾ, ਪਰ ਇਹਦੇ ਵਿੱਚੋਂ ਇੱਕ ਉੱਭਰ ਕੇ ਆਉਣਾ ਇੱਕ ਬਹੁਤ ਵੱਡੀ ਗੱਲ। ਹਾਂਜੀ ਹਾਂਜੀ, ਬਹੁਤ ਵੱਡੀ ਗੱਲ ਆ ਜੀ, ਤੁਹਾਨੂੰ ਪਤਾ ਜੀ, ਤੁਸੀਂ ਵੀ ਜਾਣਦੇ ਚੰਗੀ ਤਰ੍ਹਾਂ, ਬੜਾ ਨਸ਼ੇ ਵਾਲਾ ਇਲਾਕਾ ਸ਼ੁਰੂ ਤੋਂ ਹੀ, ਹੁਣ ਵੀ ਤੁਹਾਨੂੰ ਪਤਾ, ਹੁਣ ਵੀ ਬਹੁਤ ਜ਼ਿਆਦਾ ਨਸ਼ਾ ਹੈ ਇੱਥੇ। ਸਹੀ ਹੈ। ਅਤੇ ਮਤਲਬ ਬਾਰਡਰ ਬੈਲਟ 'ਚੋਂ ਉੱਠਣਾ ਬਹੁਤ ਔਖਾ, ਕਿਉਂਕਿ ਆਪਣੇ ਨੂੰ ਜਿਵੇਂ ਏਰੀਆ ਐਡਵਾਂਸ ਆ, ਜਲੰਧਰ ਚੰਡੀਗੜ੍ਹ ਉੱਥੋਂ ਥੋੜ੍ਹਾ ਜਾਣਾ ਸੌਖਾ, ਕਿਉਂਕਿ ਉੱਥੇ ਫੈਸਿਲਿਟੀਆਂ ਸਾਰੀਆਂ ਹੀ ਅਵੇਲੇਬਲ ਆ, ਗਰਾਊਂਡਾਂ ਵੀ ਹੈਗੀਆਂ, ਕੋਚ ਵੀ ਹੈਗੇ, ਪਰ ਇੱਥੇ ਕਿਸੇ ਵੀ ਚੀਜ਼ ਜਿਹੜੀ ਆ ਉਹ ਪਾਉਣੀ ਬੜੀ ਔਖੀ ਆ। ਇਹ ਇਹ ਸਿਲੈਕਸ਼ਨ ਹੁੰਦੀ ਕਿਵੇਂ ਆ, ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸ ਸਕਦੇ ਹੋ? ਸਿਲੈਕਸ਼ਨ ਜੀ ਉਹਦੀ ਮਿਹਨਤ ਆ ਜਿਹੜੀ ਇਹ ਸਿਲੈਕਸ਼ਨ ਹੋਈ, ਕਿਉਂਕਿ 2007-08 ਦੀ ਗੱਲ ਆ ਜਦੋਂ ਉਹ ਘਰ ਤੋਂ ਗਿਆ ਸੀ, ਇਹ 2008-09 ਤੋਂ ਬਾਅਦ ਉਹ ਮਾਲਪੁਰ ਅਕੈਡਮੀ ਦੇ ਵਿੱਚ ਗਿਆ, ਉੱਥੋਂ ਉਹਨੇ ਆਪਦਾ ਸਾਰਾ ਅੰਡਰ 14 ਟੀਮ ਦੇ ਵਿੱਚ ਸਿਲੈਕਸ਼ਨ ਹੋਈ, ਉਹ ਤੋਂ ਬਾਅਦ ਅੰਡਰ 14, 17, 19 ਮਾਲਪੁਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਖੇਡਿਆ, ਉੱਥੇ ਉਹਦੀ ਸਿਲੈਕਸ਼ਨ ਹੋਈ, ਉਸ ਤੋਂ ਬਾਅਦ ਉਹ ਅੱਗੇ ਉੱਥੋਂ ਖੇਡਦਾ ਅੱਗੇ ਈਸਟ ਬੰਗਾਲ ਕਲੱਬ ਦੇ ਵਿੱਚ ਗਿਆ, ਉਸ ਤੋਂ ਬਾਅਦ ਈਸਟ ਬੰਗਾਲ ਖੇਡਦਿਆਂ ਫਿਰ ਮੁੰਬਈ ਸਿਟੀ FC ਕਲੱਬ ਆ ਬੰਬੇ ਦਾ, ਉੱਥੇ ਉਹਦੀ ਸਿਲੈਕਸ਼ਨ ਹੋਈ, ਉਸ ਤੋਂ ਬਾਅਦ ਐਸ ਏ ਡਿਫੈਂਡਰ ਉਹ ਹੁਣ ਟੀਮ ਇੰਡੀਆ ਵਿੱਚ ਦੇਖੇਗਾ, ਟੀਮ ਇੰਡੀਆ ਦੇ ਵਿੱਚ ਵੇਖਾਂਗੇ। ਅੱਜ ਵੀ ਉਹਨਾਂ ਦੇ ਫਿਰ ਯਾਰ ਦੋਸਤ ਆਉਂਦੇ, ਵਧਾਈਆਂ, ਬਹੁਤ ਵਧਾਈਆਂ ਆਉਂਦੀਆਂ ਸੀ, ਕੱਲ੍ਹ ਦੇ ਪਰਸੋਂ ਦੇ ਬਹੁਤ ਫੋਨ ਆ ਰਹੇ, ਅੱਗੇ ਵੀ ਚਲੋ ਮੁੰਡੇ ਬਹੁਤ ਆਪਣਾ ਇਲਾਕਾ ਸਾਥ ਦਿੰਦਾ ਹੈ, ਵੀ ਚਲੋ ਤੁਹਾਡਾ ਮੁੰਡਾ ਖੇਡਦਾ ਵਧੀਆ, ਸਾਰਿਆਂ ਮਾਣ ਮਹਿਸੂਸ ਹੁੰਦਾ, ਚਲੋ ਅਸੀਂ ਵੀ ਦੋ ਮਤਲਬ ਸ਼ੁਰੂ ਤੋਂ ਜੁੜੇ ਹਾਂ, ਇਹ ਮਤਲਬ ਮੇਰੇ ਵੱਡੇ ਬ੍ਰਦਰ ਆ ਇੱਕ, ਉਹ ਵੀ ਫੁੱਟਬਾਲ ਬਹੁਤ ਵਧੀਆ ਖੇਡਦੇ ਸ਼ੁਰੂ ਤੋਂ, ਚਲੋ ਆਪਾਂ ਵੀ ਥੋੜ੍ਹਾ ਬਹੁਤ ਖੇਡ ਲੈਂਦੇ ਹਾਂ, ਅਤੇ ਜਿੱਦਾਂ ਰੈਗੂਲਰ ਗਰਾਊਂਡ 'ਚ ਜਾਈਦਾ, ਹੋਰ ਵੀ ਬੱਚਿਆਂ ਨੂੰ ਮੋਟੀਵੇਟ ਕਰੀਦਾ ਵੀ ਜ਼ਰੂਰ ਮਤਲਬ ਗਰਾਊਂਡ ਵੱਲ ਜਾਓ, ਅਤੇ ਆਪਾਂ ਇਹ ਵੀ ਨਾਲ ਸਾਰਿਆਂ ਨੂੰ ਮਤਲਬ ਸੰਦੇਸ਼ ਵੀ ਦਿੰਦੇ ਹਾਂ ਵੀ ਵੀਰ ਮੇਰੇ ਜਿੰਨੇ ਵੀ ਬੱਚੇ ਸਾਡੇ ਖੇਮ ਕਰਨ ਜਾਂ ਬਾਰਡਰ ਬੈਲਟ ਦੇ ਗਰਾਊਂਡਾਂ ਵੱਲ ਜ਼ਰੂਰ ਆਓ, ਕਿਉਂਕਿ ਆਹ ਨਸ਼ਿਆਂ ਦਾ ਜਿਹੜਾ ਦਰਿਆ ਵਗ ਰਿਹਾ, ਇਹਨੂੰ ਆਪਾਂ ਤਕੜੇ ਹੋ ਕੇ ਖਤਮ ਕਰੀਏ, ਅਤੇ ਵੱਧ ਤੋਂ ਵੱਧ ਬੱਚੇ ਆ ਉਹ ਤਾਂ ਹੀ ਜੋ ਅੱਗੇ ਜਾ ਕੇ ਜਿਹੜੀ ਵੀ ਕੋਈ ਸਫਲਤਾ ਆਪਾਂ ਨੂੰ ਗਰਾਊਂਡਾਂ 'ਚੋਂ ਹੀ ਮਿਲਣੀ ਆ। ਬਿਲਕੁਲ, ਜਿਵੇਂ ਕਿ ਮਹਿਤਾਬ ਨੇ ਐਡੀ ਵੱਡੀ ਸਫਲਤਾ ਪ੍ਰਾਪਤ ਕੀਤੀ ਆ, ਅਤੇ ਬਹੁਤ ਟੈਲੈਂਟ ਆ ਸਾਡੇ ਇੱਥੇ ਖੇਮ ਕਰਨ ਦੇ ਬੱਚਿਆਂ 'ਚ, ਇਹ ਨਹੀਂ ਕਿ ਟੈਲੈਂਟ ਨਹੀਂ ਆ, ਅਤੇ ਹੁਣ ਜਿੱਦਾਂ ਮਹਿਤਾਬ ਦੀ ਅੱਜ ਕੱਲ੍ਹ ਮਤਲਬ ਹੋਇਆ ਸਿਸਟਮ ਮਹਿਤਾਬ ਦਾ ਜਿੱਦਾਂ ਵਧੀਆ ਹੋ ਗਿਆ, ਸਫਲਤਾ ਉਹਨੇ ਪ੍ਰਾਪਤ ਕਰ ਲਈ, ਅਤੇ ਬਹੁਤ ਬੱਚੇ ਮੋਟੀਵੇਟ ਵੀ ਹੋ ਰਹੇ, ਗਰਾਊਂਡਾਂ ਲਾ ਵੀ ਰਹੇ ਆ, ਮੇ ਬੀ 100-150 ਬੱਚਾ ਸ਼ਾਮ ਨੂੰ ਗਰਾਊਂਡ 'ਚ ਆਉਂਦਾ ਪ੍ਰੈਕਟਿਸ ਕਰਨ ਰੋਜ਼। ਜੀ, ਸੋ ਇਹ ਇਹ ਨੇ ਛੋਟੇ ਭਾਈ ਸਾਹਿਬ ਉਹਨਾਂ ਦੇ, ਅਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਬਾਰਡਰ ਬੈਲਟ ਜਿਹੜਾ ਨਾ ਇਲਾਕਾ, ਇੱਥੇ ਬਿਲਕੁਲ ਸੁੱਖ ਸੁਵਿਧਾਵਾਂ ਜਿਹੜੀਆਂ ਨੇ ਬਹੁਤ ਘੱਟ ਨੇ, ਖਾਸ ਕਰਕੇ ਪਲੇਅਰਾਂ ਵਾਸਤੇ, ਨਾ ਕੋਈ ਇੱਥੇ ਕੋਈ ਚੱਜ ਦੀ ਗਰਾਊਂਡ ਹੈ, ਨਾ ਕੋਈ ਇੱਥੇ ਚੱਜ ਦੀ ਪੜ੍ਹਾਈ ਹੈ, ਪਰ ਫਿਰ ਵੀ ਇਹੋ ਜਿਹੇ ਮਾਹੌਲ ਦੇ ਵਿੱਚੋਂ ਨਿਕਲ ਕੇ ਜਾਣਾ, ਇਹ ਇੱਕ ਇੱਕ ਵੱਡੀ ਖਬਰ ਹੈ। ਹੋ ਸਕਦਾ ਬਹੁਤਿਆਂ ਨੂੰ ਨਾ ਲੱਗੇ ਵੀ ਇਹ ਕਿੱਡੀ ਕੁ ਵੱਡੀ ਖਬਰ, ਪਰ ਇਹ ਬਹੁਤ ਵੱਡੀ ਖਬਰ ਇਸ ਕਰਕੇ ਬਣਦੀ ਆ ਕਿ ਇਹ ਜਿਹੜਾ ਇਲਾਕਾ ਖੇਮ ਕਰਨ ਦਾ, ਅਕਸਰ ਤੁਸੀਂ ਸਟੋਰੀਆਂ ਦੇਖਦੇ ਹੋ, ਖਬਰਾਂ ਚੱਲਦੀਆਂ ਨੇ ਕਿ ਡਰੋਨ ਆ ਗਏ ਜੀ ਪਾਕਿਸਤਾਨ ਤੋਂ, ਹਥਿਆਰ ਆ ਗਏ ਜੀ ਪਾਕਿਸਤਾਨ ਤੋਂ, ਸਮੈਕ ਆ ਗਈ ਜੀ, ਅਕਸਰ ਇਹਨਾਂ ਚੀਜ਼ਾਂ ਵਾਸਤੇ ਇਹ ਬਾਰਡਰ ਦਾ ਇਲਾਕਾ ਜਿਹੜਾ ਜਾਣਿਆ ਜਾਂਦਾ। ਹੁਣ ਆਪਾਂ ਨਾ ਛੋਟੇ ਜਿਹੇ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਆਪਾਂ ਚੱਲਦੇ ਹਾਂ ਗਰਾਊਂਡ ਦੇ ਵਿੱਚ, ਅਤੇ ਗਰਾਊਂਡ ਦੇ ਹਾਲਾਤ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਵੀ ਆਹ ਉਹ ਗਰਾਊਂਡ ਹੈ ਜਿੱਥੋਂ ਇਹ ਸਿਤਾਰਾ ਨਿਕਲ ਕੇ ਸਾਹਮਣੇ ਆਇਆ। ਮਿਲਦੇ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਸੋ ਇਸ ਵੇਲੇ ਅਸੀਂ ਆ ਗਏ ਹਾਂ ਜੀ ਉਸ ਗਰਾਊਂਡ ਦੇ ਵਿੱਚ, ਜਿਸ ਗਰਾਊਂਡ ਦੇ ਵਿੱਚੋਂ ਉਹ ਸਿਤਾਰਾ ਉੱਭਰ ਕੇ ਸਾਹਮਣੇ ਆਇਆ। ਇੱਕ ਵਾਰੀ ਗਰਾਊਂਡ ਦੇ ਹਾਲਾਤ ਦਿਖਾ ਦਿਓ, ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਗਰਾਊਂਡ ਹੈ, ਸਰਕਾਰੀ ਸਕੂਲ ਦੀ ਗਰਾਊਂਡ ਹੈ,
और ਆਡੀਆਂ ਲਾਈਟਾਂ ਲੱਗੀਆਂ ਹੋਈਆਂ ਕਿਸੇ ਸਰਕਾਰ ਵੱਲੋਂ ਵੀ ਇੱਕ ਪੈਸਾ ਤੱਕ ਨਹੀਂ ਦਿੱਤਾ ਗਿਆ ਇਹ ਸਾਰੀ ਐਨ ਆਰ ਆਈ ਵੀਰਾਂ ਦੀ ਬਦੌਲਤ ਇਹ ਲਾਈਟਾਂ ਲੱਗੀਆਂ ਨੇ ਅਤੇ ਇਹ ਜਿਹੜਾ ਛੋਟਾ ਜਿਹਾ ਗਰਾਊਂਡ ਜਿਹੜਾ ਬਣਿਆ ਇਹ ਵੀ ਐਨ ਆਰ ਆਈ ਵੀਰਾਂ ਦੀ ਦੇਣ ਹੈ ਇਸ ਸਾਹਮਣੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਫੁੱਟਬਾਲ ਦੇ ਕੋਚ ਸਾਹਿਬ ਨੇ ਅਤੇ ਇਹ ਸਾਰਾ ਕੁਝ ਇਸ ਵੀਰ ਨੂੰ ਦੇਖ ਕੇ ਹੋਇਆ ਇਸ ਇਲਾਕੇ ਨੂੰ ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਹ ਇਹ ਉਹ ਲੋਕ ਨੇ ਇਹ ਉਹ ਵੀਰ ਨੇ ਸਾਰੇ ਜਿਨ੍ਹਾਂ ਦੇ ਨਾਲ ਮਹਿਤਾਬ ਸਿੰਘ ਨੇ ਆਪਣਾ ਸਮਾਂ ਗੁਜ਼ਾਰਿਆ ਅਤੇ ਇਹਨਾਂ ਵਿੱਚੋਂ ਨਿਕਲ ਕੇ ਉਹ ਸਿਤਾਰਾ ਜਿਹੜਾ ਅੱਜ ਭਾਰਤੀ ਟੀਮ ਦੇ ਵਿੱਚ ਆਪਣੀ ਪਹਿਚਾਣ ਬਣਾ ਗਿਆ ਆਪਣੀ ਚੋਣ ਜਿਹੜੀ ਆ ਉਹ ਕਰਾ ਗਿਆ ਆਓ ਕਰਦੇ ਹਾਂ ਆਪਾਂ ਵੀਰਾਂ ਦੇ ਨਾਲ ਗੱਲਬਾਤ ਅਤੇ ਜਾਣਦੇ ਹਾਂ ਸਾਰੀ ਕਹਾਣੀ ਇਹਨਾਂ ਦੀ ਜ਼ੁਬਾਨੀ ਕਿ ਮਹਿਤਾਬ ਸਿੰਘ ਅਸਲ ਦੇ ਵਿੱਚ ਕਿਸ ਤਰ੍ਹਾਂ ਦੇ ਸੁਭਾਅ ਦਾ ਮਾਲਕ ਸੀ ਆਓ ਕਰਦੇ ਗੱਲਬਾਤ ਸਟੋਪ ਸੋ ਇਸ ਵੇਲੇ ਗਰਾਊਂਡ ਦੇ ਵਿੱਚ ਅਸੀਂ ਤੁਹਾਨੂੰ ਕੋਚ ਸਾਹਿਬ ਦੇ ਨਾਲ ਗੱਲਬਾਤ ਕਰਾਉਂਦੇ ਹਾਂ ਅਤੇ ਜਾਣਦੇ ਉਹਨਾਂ ਦੀ ਜ਼ੁਬਾਨੀ ਸਾਰੀ ਕਹਾਣੀ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ ਧੰਨਵਾਦ ਜੀ ਤੁਹਾਡਾ ਸਾਡੇ ਪਿੰਡ ਇੱਥੇ ਖੇਮ ਕਰਨ ਦੇ ਵਿੱਚ ਆਉਣ ਲਈ ਜੀ ਜੀ ਤੁਹਾਡੇ ਇਲਾਕੇ ਦਾ ਮਾਣ ਵਾਲੀ ਗੱਲ ਮਹਿਤਾਬ ਸਿੰਘ ਅੱਜ ਭਾਰਤੀ ਟੀਮ ਨੂੰ ਰੈਪ੍ਰਜੈਂਟ ਕਰ ਰਿਹਾ ਭਾਰਤ ਵੱਲੋਂ ਖੇਡ ਰਿਹਾ ਕੀ ਕਹਿਣਾ ਚਾਹੋਗੇ ਇਹ ਸਾਡੇ ਇਲਾਕੇ ਲਈ ਖੇਮ ਕਰਨ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਜੀ ਕਿ ਅੱਜ ਉਹ ਐਡੇ ਵੱਡੇ ਲੈਵਲ 'ਤੇ ਇੰਡੀਅਨ ਨੈਸ਼ਨਲ ਟੀਮ ਦੇ ਵਿੱਚ ਜੀ ਆਪਣਾ ਖੇਡ ਰਿਹਾ ਹੈ ਜੀ ਸੋ ਸਿਲੈਕਟ ਹੋਇਆ ਕੁਝ ਦਿਨ ਪਹਿਲਾਂ ਹੀ ਉਹਦੀ ਸਿਲੈਕਸ਼ਨ ਹੋਈ ਹੈ ਸੋ ਉਸ ਤੋਂ ਪਹਿਲਾਂ ਉਹਦੇ ਪਿੱਛੇ ਵੀ ਬਹੁਤ ਲੰਬੀ ਕਹਾਣੀ ਹੈ ਜੀ ਇਹਨੇ ਬਹੁਤ ਹੀ ਜ਼ਿਆਦਾ ਸਟਰਗਲ ਮਿਹਨਤ ਕੀਤੀ ਉਹਨੇ ਜੀ ਜੀ 2007-08 ਤੋਂ ਹੀ ਉਹ ਆਪਣਾ ਪਿੰਡ ਛੱਡ ਕੇ ਇੱਥੋਂ ਪਹਿਲੀ ਵਾਰੀ ਮਾਲਪੁਰ ਅਕੈਡਮੀ ਦੇ ਵਿੱਚ ਗਿਆ ਸੀਗਾ ਅਤੇ ਉੱਥੇ ਕੋਚਿਸ ਨੇ ਜਿੱਦਾਂ ਅਲੀ ਹਸਨ ਜੀ ਸੀਗੇ ਗੁਰਮੀਤ ਜੀ ਸੀਗੇ ਅਤੇ ਬਿੱਟੂ ਭਾਅ ਜੀ ਸੀਗੇ ਕੋਚ ਸਾਹਿਬ ਜੀ ਜੀ ਸੋ ਉਹਨਾਂ ਕੋਲ ਉਹਨੇ ਕਾਫੀ ਮਿਹਨਤ ਕੀਤੀ ਅਤੇ ਫਿਰ ਉਹਦੇ ਤੋਂ ਬਾਅਦ 'ਚੋਂ ਈਸਟ ਬੰਗਾਲ ਕਲੱਬ ਦੇ ਵਿੱਚ ਸਿਲੈਕਸ਼ਨ ਹੋਈ ਫਿਰ ਉਹਦੇ ਤੋਂ ਬਾਅਦ 'ਚੋਂ ਈਸਟ ਬੰਗਾਲ ਦੇ ਵਿੱਚ ਵਧੀਆ ਪਰਫੋਰਮੈਂਸ ਰਹਿਣ ਕਰਕੇ ਅਤੇ ਫਿਰ ਉਹਦੇ ਤੋਂ ਬਾਅਦ 'ਚੋਂ ਫਿਰ ਆਪਣਾ ਇੰਡੀਅਨ ਸੁਪਰ ਲੀਗ ਦਾ ਕਲੱਬ ਮੁੰਬਈ ਸਿਟੀ ਐਫ ਸੀ ਜੀ ਜੀ ਸੋ ਉਹਦੇ ਵਿੱਚ ਕਾਫੀ ਵਧੀਆ ਉਹਨਾਂ ਦਾ ਮਤਲਬ ਕਿ ਕੰਟਰੈਕਟ ਇਹ ਜਿਹੜੀ ਸੁਪਰ ਲੀਗ ਤੁਸੀਂ ਕਿਹਾ ਇਹ ਇਹਦੇ ਵਿੱਚੋਂ ਕਿਹੜੀ ਟੀਮ ਵੱਲੋਂ ਖੇਡੇ ਸੀ ਇਹ ਮੁੰਬਈ ਸਿਟੀ ਐਫ ਸੀ ਮੁੰਬਈ ਸਿਟੀ ਹਾਂਜੀ ਮੁੰਬਈ ਦੀ ਕਲੱਬ ਹੈ ਜੀ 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 ਸੋ ਉਹਦੇ ਵੱਲੋਂ ਉਹ ਖੇਲ ਰਹੇ ਨੇ ਉਹਨਾਂ ਦਾ 2-3 ਸਾਲ ਦਾ ਕੰਟਰੈਕਟ ਉਹਨਾਂ ਦੇ ਨਾਲ ਹੀ ਹੈ ਤੋਂ ਨੈਕਸਟ 2-3 ਸਾਲ ਉਹਨਾਂ ਮੁੰਬਈ ਸਿਟੀ ਐਫ ਸੀ ਵੱਲੋਂ ਹੀ ਖੇਲਣਗੇ ਅਤੇ ਉਹਦੇ 'ਚ ਖੇਲਦੇ ਹੁਣ ਉਹਨਾਂ ਦੀ ਜਿਹੜੀ ਸਿਲੈਕਸ਼ਨ ਹੈ ਇੰਡੀਅਨ ਨੈਸ਼ਨਲ ਟੀਮ ਦੇ ਵਿੱਚ ਵੀ ਹੋ ਗਈ ਹੈ ਜੀ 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 ਸੋ ਇੱਥੋਂ ਤੱਕ ਪਹੁੰਚਣ ਦੇ ਵਿੱਚ ਪਿੰਡ ਵਾਲਿਆਂ ਦਾ ਵੀ ਸਾਰਿਆਂ ਦਾ ਸੀਨੀਅਰ ਪਲੇਅਰਾਂ ਦਾ ਜਿੱਦਾਂ ਰਾਣਾ ਜੀ ਨੇ ਸਤਨਾਮ ਮੰਤਰੀ ਜੀ ਨੇ ਦਿਲਬਾਗ ਜੀ ਨੇ ਉਹਨਾਂ ਦੇ ਬ੍ਰਦਰ ਜੱਗਾ ਜੀ ਨੇ ਆਪਣੇ ਸਾਰੇ ਵੀਰ ਜਿਹੜੇ ਉਹਨਾਂ ਦੇ ਨਾਲ ਖੇਡਦੇ ਰਹੇ ਆ ਇਹਨਾਂ ਨੇ ਵੀ ਬਚਪਨ ਤੋਂ ਹੀ ਉਹਨੂੰ ਕਾਫੀ ਜਿੱਦਾਂ ਇਹਨਾਂ ਨੂੰ ਵੇਖ ਕੇ ਉਹਨੇ ਖੇਲਣਾ ਸਟਾਰਟ ਕੀਤਾ ਸੀਗਾ ਤੇ ਇਹਨਾਂ ਨੇ ਬਹੁਤ ਸਪੋਰਟ ਕੀਤੀ ਆਪਣੇ ਮਹਿਤਾਬ ਸਿੰਘ ਨੂੰ ਜੀ ਜੀ ਤੇ ਉਹ ਉਹਨੂੰ ਮੋਟੀਵੇਟ ਇਹੀ ਕਰਦੇ ਰਹੇ ਨੇ ਤੇ ਨਾਲ ਖੇਡਦਿਆਂ ਖੇਡਦਿਆਂ ਹੌਲੀ ਹੌਲੀ ਚਲੋ ਇੱਥੋਂ ਤੱਕ ਸਟਰਗਲ ਕਰਕੇ ਅਕਸਰ ਨਾ ਇੱਕ ਸਵਾਲ ਲੈਣਾ ਚਾਹੂੰਗਾ ਅਕਸਰ ਜਿਹੜਾ ਖੇਮ ਕਰਨ ਦਾ ਇਲਾਕਾ ਨਾ ਇਹ ਮਸ਼ਹੂਰ ਇਸ ਚੱਕਰ 'ਚ ਆ ਵੀ ਪਾਕਿਸਤਾਨ ਦੇ ਬਿਲਕੁਲ ਨੇੜੇ ਆ ਇੱਥੇ ਜਾਂ ਤਾਂ ਖਬਰਾਂ ਚੱਲਦੀਆਂ ਜੀ ਸਮੈਕ ਦਾ ਡਰੋਨ ਆ ਗਿਆ ਜਾਂ ਖਬਰਾਂ ਚੱਲਦੀਆਂ ਹਥਿਆਰਾਂ ਦਾ ਡਰੋਨ ਆ ਗਿਆ ਪਰ ਉਹਦੇ ਵਿੱਚੋਂ ਇਹ ਚੀਜ਼ ਨਿਕਲਣੀ ਇਹ ਇੱਕ ਮਾਣ ਵਾਲੀ ਗੱਲ ਹੈ ਕੀ ਕਹਿਣਾ ਚਾਹੋਗੇ ਇਹ ਦੇਖੋ ਜੀ ਜਿੱਦਾਂ ਤੁਹਾਨੂੰ ਪਤਾ ਹੀ ਆ ਬਾਰਡਰ ਏਰੀਆ ਅਤੇ ਆਪਣੇ ਥੋੜ੍ਹੇ ਪੋਲੀਟੀਕਲ ਜਿਹੜੇ ਬਿਲਕੁਲ ਲੀਡਰਸ ਵਗੈਰਾ ਉਹ ਇਹਨਾਂ ਚੀਜ਼ਾਂ ਵੱਲ ਬਹੁਤ ਘੱਟ ਧਿਆਨ ਦਿੰਦੇ ਨੇ ਸਪੋਰਟਸ ਨੂੰ ਤਾਂ ਫੁੱਟਬਾਲ ਨੂੰ ਤਾਂ ਬਿਲਕੁਲ ਹੀ ਇਗਨੋਰ ਕਰ ਦਿੰਦੇ ਨੇ ਜੇ ਆਪਾਂ ਲੀਡਰਾਂ ਦੀ ਗੱਲ ਕਰੀਏ ਤਾਂ ਸੋ ਜੇ ਆਪਣੀ ਪਿੰਡ ਵਾਲਿਆਂ ਦੀ ਸਪੋਰਟ ਨਾਲ ਹੀ ਇੱਕ ਬੱਚਾ ਇੰਡੀਅਨ ਟੀਮ ਤੱਕ ਜਾ ਸਕਦਾ ਹੈ ਬਿਲਕੁਲ ਅਤੇ ਜੇ ਪੋਲੀਟੀਕਲ ਲੀਡਰ ਵੀ ਸਾਫ਼ ਨੀਅਤ ਨਾਲ ਇਹ ਪਾਸੇ ਆ ਕੇ ਬੱਚਿਆਂ ਨੂੰ ਸਪੋਰਟ ਕਰਨ ਅਤੇ ਜਿੱਥੇ ਇੱਕ ਆਪਣੀ ਮਿਹਨਤ ਨਾਲ ਇੰਡੀਆ ਟੀਮ ਤੱਕ ਚੱਲ ਗਿਆ ਜੇ ਸਾਰੇ ਸਪੋਰਟ ਕਰਨਗੇ ਪੋਲੀਟੀਕਲ ਪਾਰਟੀਆਂ ਵੀ ਲੀਡਰ ਵੀ ਅਤੇ ਫਿਰ ਮਤਲਬ ਦੇਖੋ ਤੁਸੀਂ ਇੱਥੇ ਜੇ 100 ਬੱਚਾ ਤਾਂ ਉਹਨਾਂ 'ਚੋਂ 50-60 ਬੱਚੇ ਤਾਂ ਚਲੋ ਕਲੱਬ ਲੈਵਲ ਤੱਕ ਬਿਲਕੁਲ ਬਿਲਕੁਲ ਆਪਣੇ ਵਧੀਆ ਗਵਰਨਮੈਂਟ ਜੋਬਸ ਇੰਡੀਅਨ ਟੀਮ ਤੱਕ ਜਾ ਸਕਦੇ ਨੇ ਜੀ ਹਾਂਜੀ ਭਾਈ ਸਾਹਿਬ ਤੁਹਾਡਾ ਕੀ ਨਾਮ ਮੈਂ ਸੁਖਪਾਲ ਸਿੰਘ ਰਾਣਾ ਸੁਖਪਾਲ ਸਿੰਘ ਰਾਣਾ ਤੁਸੀਂ ਸੀਨੀਅਰ ਪਲੇਅਰ ਹੋ ਇੱਥੋਂ ਜੀ ਸਰ ਅਤੇ ਕੀ ਕਹਿਣਾ ਚਾਹੋ ਅੱਜ ਮਾਣ ਵਾਲੀ ਗੱਲ ਹੈ ਤੁਹਾਡੇ ਇਲਾਕੇ ਵਾਸਤੇ ਸਰ ਬਹੁਤ ਮਾਣ ਵਾਲੀ ਗੱਲ ਹੈ ਮੇਰੇ ਲਈ ਨਹੀਂ ਮਾਣ ਵਾਲੀ ਗੱਲ ਆਪਣੇ ਸਾਰੇ ਪੰਜਾਬ ਲਈ ਅਤੇ ਆਪਣੇ ਸਾਰੇ ਡਿਸਟ੍ਰਿਕਟ ਲਈ ਖਾਸ ਕਰਕੇ ਖੇਮ ਕਰਨ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ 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 ਅਤੇ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਵੀਰ ਨਾਲ ਵੀ ਇੱਥੇ ਸੁੱਖ ਸੁਵਿਧਾਵਾਂ ਨਹੀਂ ਇੰਨੀਆਂ ਹੈਗੀਆਂ ਸਪੋਰਟਸ ਵਾਸਤੇ ਪਰ ਫਿਰ ਵੀ ਇਹੋ ਜਿਹੇ ਹਾਲਾਤਾਂ 'ਚੋਂ ਨਿਕਲ ਕੇ ਜਾਣਾ ਇੱਕ ਬਹੁਤ ਵੱਡੀ ਗੱਲ ਸਰ ਇਹ ਕਹਿਣ ਵਾਲੀ ਗੱਲ ਹੈ ਕਿ ਜਿਹੜੀ ਤੁਸੀਂ ਹੁਣ ਗਰਾਊਂਡ ਵੇਖਦੇ ਜੇ ਪਹਿਲਾਂ ਜਦੋਂ ਮਹਿਤਾਬ ਖੇਡਦਾ ਰਿਹਾ ਗਰਾਊਂਡ ਇਸ ਤਰ੍ਹਾਂ ਦੀ ਨਹੀਂ ਸੀ ਉਦੋਂ ਮਤਲਬ ਇੱਥੇ ਬਹੁਤ ਜ਼ਿਆਦਾ ਘੱਟਾ ਮਿੱਟੀ ਦੇ ਸਾਰਾ ਕੁਛ ਸੀ ਇਹਦੇ ਚਲੋ ਐਨ ਆਰ ਆਈ ਵੀਰਾਂ ਨੇ ਆਪਣਾ ਸਾਥ ਦਿੱਤਾ ਵਾ ਅਤੇ ਗਰਾਊਂਡ ਬਣੀ ਅਤੇ ਸਾਰੀਆਂ ਲਾਈਟਾਂ ਵਗੈਰਾ ਲੱਗੀਆਂ ਵਾ ਜੀ ਜੀ ਅਤੇ ਹੁਣ ਸਰ ਰਮਿੰਦਰ ਸਿੰਘ ਜੀ ਚੰਡੀਗੜ੍ਹ ਤੋਂ ਨੇ ਜਿਨ੍ਹਾਂ ਨੇ ਹੁਣ ਆਪਾਂ ਨੂੰ ਇਹ ਕੋਚ ਸਾਹਿਬ ਦਿੱਤੇ ਨੇ ਸਰ ਰਮਿੰਦਰ ਸਿੰਘ ਜੀ ਜੀ ਜੀ
ਇਹ ਵੀ ਕੋਚ ਬਹੁਤ ਵਧੀਆ ਨੇ ਤੇ ਆਪਣੀ ਭੂਮਿਕਾ ਚੰਗੀ ਨਿਭਾ ਰਹੇ ਨੇ। ਜੀ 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 ਤੇ ਇੱਕ ਸਰਕਾਰ ਨੂੰ ਮੈਸੇਜ ਜ਼ਰੂਰ ਦਿਓ ਕਿ ਦੇਖ ਲਓ ਤੁਸੀਂ ਭਾਵੇਂ ਸਾਨੂੰ ਇਗਨੋਰ ਕੀਤਾ ਪਰ ਅਸੀਂ ਆਪਣੇ ਆਪ ਨੂੰ ਪ੍ਰੂਫ ਕਰਕੇ ਦਿਖਾਏ। ਚਲੋ ਇਹਦਾ ਵਰਿੰਦਰ ਜੀ ਨੇ ਪਹਿਲੋਂ ਕਹਿਤਾ ਕਿ ਜਿਹੜੇ ਫੁੱਟਬਾਲ ਦੀ ਗੇਮ ਹੈ ਇਹਨੂੰ ਤਾਂ ਸਰਕਾਰ ਵੱਲੋਂ ਕਿ ਆਪਣੇ ਇੰਡੀਆ ਵਿੱਚ ਹੀ ਮਤਲਬ ਕਿ ਇੰਨਾ ਮੰਨਿਆ ਨਹੀਂ ਜਾਂਦਾ ਜਿੰਨਾ ਆਪਣੀ ਕ੍ਰਿਕਟ ਨੂੰ ਮੰਨਿਆ ਜਾਂਦਾ। ਅਤੇ ਹੁਣ ਜਿਸ ਤਰ੍ਹਾਂ ਅਮਿਤਾਬ ਆਪਣੀ ਖਿਆਲ ਸ਼ੈਲੀ ਨਾਲ ਕਿ ਮਤਲਬ ਇੰਡੀਅਨ ਟੀਮ 'ਚ ਗਿਆ ਵਾ ਅਤੇ ਮਤਲਬ ਇੱਥੋਂ ਹੀ ਹੈ। ਚਲੋ ਆਪਾਂ ਇੰਡੀਆ ਨੂੰ ਨਹੀਂ ਕਹਿੰਦੇ, ਆਪਾਂ ਪੰਜਾਬ ਨੂੰ ਕਹਿੰਦੇ ਕਿ ਜਿਹੜੇ ਆਪਣੇ ਖੇਡ ਮੰਤਰੀ ਹੈ ਇਹ ਇੱਥੋਂ ਹੀ ਧਿਆਨ ਦੇ ਰਹਿਣ ਕਿ ਜੇ ਅਮਿਤਾਬ ਇੱਕ ਬਾਰਡਰ ਸਟੇਟ ਤੋਂ ਉੱਠ ਕੇ ਕਿ ਬਿਨ ਕੋਚਿੰਗ ਤੋਂ ਉੱਥੇ ਜਾ ਸਕਦਾ ਹੈ ਅਤੇ ਜੇ ਸਾਨੂੰ ਇਹ ਤਰ੍ਹਾਂ ਸੁਵਿਧਾਵਾਂ ਮਿਲਣ ਤਾਂ ਸਾਰੇ ਜਾ ਸਕਦੇ, ਕੀ ਨਹੀਂ ਕਰ ਸਕਦੇ, ਕੀ ਨਹੀਂ ਕਰ ਸਕਦੇ। ਇੱਕ ਬੰਦਾ ਉਹ ਦਿਓ ਜਿਹੜਾ ਉਹਨਾਂ ਦਾ ਹਾਣੀ ਹੋਵੇ, ਜਿਹੜਾ ਉਹਨਾਂ ਨਾਲ ਖੇਡਿਆ ਹੋਵੇ। ਹਾਂਜੀ ਆ ਜਾਓ ਬਾਈ ਜੀ। ਬਾਈ ਜੀ ਕੀ ਹਾਲ ਚਾਲ ਹੈ? ਮਹਿਤਾਬ ਤੁਹਾਡੇ ਨਾਲ ਖੇਡ ਕੇ ਗਿਆ ਅੱਜ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ? ਬਹੁਤ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਕਿ ਸਾਡੇ ਨਾਲ ਖੇਡਦਾ ਗਿਆ ਤੇ ਇਸ ਲੈਵਲ ਤੱਕ ਪਹੁੰਚ ਗਿਆ ਵਾ। ਜੀ ਜੀ ਹਾਂਜੀ। ਹੋਰ ਕੋਈ ਖਾਸ ਗੱਲ ਉਹਨਾਂ ਦੀ? ਹਾਂ ਬਹੁਤ ਵਧੀਆ, ਮਿਹਨਤ ਬਹੁਤ ਕੀਤੀ ਆ ਕਿਉਂਕਿ 10-12 ਸਾਲ ਹੋ ਗਏ ਆ ਮਿਹਨਤ ਕਰਦੇ ਨੇ ਉਹਨਾਂ ਨੂੰ। ਪਹਿਲਾਂ ਅਕੈਡਮੀ 'ਚ ਸੀ, ਫਿਰ ਕਲੱਬ ਵਿੱਚ ਗਿਆ ਅਤੇ ਹੁਣ ਉੱਚੇ ਲੈਵਲ ਤੱਕ ਪਹੁੰਚ ਗਏ ਨੇ। ਇੱਕ ਵਾਰੀ ਆ ਤਸਵੀਰ ਸਾਰੀ ਦਿਖਾ ਦਿਓ ਤਾਂ ਕਿ ਤਸਵੀਰ ਜਿਹੜੀ ਸਰਕਾਰਾਂ ਤੱਕ ਪਹੁੰਚ ਜਾਵੇ ਕਿ ਅਸੀਂ ਆਪਣੀ ਪਨੀਰੀ ਸੰਭਾਲ ਰਹੇ ਹਾਂ। ਇਹ ਛੋਟੇ ਛੋਟੇ ਬੱਚੇ ਜਿਹੜੇ ਆ, ਮਹਿਤਾਬ ਸਿੰਘ ਕਿਸੇ ਦਾ ਚਾਚਾ ਲੱਗਦਾ ਹੋਊਗਾ, ਕਿਸੇ ਦਾ ਭਰਾ ਲੱਗਦਾ ਹੋਊਗਾ, ਇਹ ਸਾਰੇ ਜਿਹੜੇ ਇੱਥੋਂ ਗਰਾਊਂਡ ਦੇ ਵਿੱਚੋਂ ਬੱਚੇ ਜਿਹੜੇ ਨਿਕਲਦੇ ਨੇ ਫੁੱਟਬਾਲ, ਤੁਸੀਂ ਪਏ ਦੇਖ ਸਕਦੇ ਹੋ। ਇਹ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਸਾਡਾ ਕੀ ਸੀ? ਸਭ ਤੋਂ ਵੱਡੀ ਗੱਲ ਤਾਂ ਇਹੀ ਕਿ ਮਹਿਤਾਬ ਸਿੰਘ ਨੇ ਇੱਕ ਨਾਂ ਰੌਸ਼ਨ ਕਰ ਦਿੱਤਾ ਹਲਕਾ ਖੇਮਕਰਨ, ਪੂਰੇ ਇਲਾਕੇ ਦਾ, ਪੂਰੇ ਤਰਨ ਤਾਰਨ ਦਾ, ਕਿ ਪੂਰੇ ਪੰਜਾਬ ਦਾ ਹੀ ਨਾਂ ਰੌਸ਼ਨ ਕਰ ਦਿੱਤਾ। ਅਤੇ ਜ਼ਿਆਦਾਤਰ ਬਾਰਡਰ ਦੇ ਇਲਾਕੇ ਦੇ ਵਿੱਚੋਂ ਇਹੋ ਜਿਹੇ ਸਿਤਾਰੇ ਪੈਦਾ ਕਰਨੇ ਬੜੇ ਮੁਸ਼ਕਲ ਹੁੰਦੇ ਕਿਉਂਕਿ ਸਰਕਾਰਾਂ ਨੇ ਸਾਡੇ ਵੱਲ ਵੇਖਿਆ ਤੱਕ ਹੀ ਨਹੀਂ ਆ। ਹੁਣ ਨਵੀਂ ਸਰਕਾਰ ਬਣੀ ਹੈ, ਇਹ ਤੋਂ ਕੁਝ ਆਸਾਂ ਨੇ ਲੋਕਾਂ ਨੂੰ, ਪੁਰਾਣੀਆਂ ਸਰਕਾਰਾਂ ਤੋਂ ਓਨੀਆਂ ਆਸਾਂ ਨਹੀਂ ਸੀ ਜਿਤਾਈਆਂ ਗਈਆਂ ਜਿੰਨੀਆਂ ਹੁਣ ਲੋਕਾਂ ਨੂੰ ਉਮੀਦਾਂ ਨੇ। ਅਸੀਂ ਸਰਕਾਰ ਨੂੰ ਵੀ, ਮਾਨ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਜਿਹੜੇ ਸਾਡੇ ਖੇਡ ਮੰਤਰੀ ਨੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਸ ਬਾਰਡਰ ਦੇ ਇਲਾਕੇ ਨੂੰ ਜ਼ਰੂਰ ਧਿਆਨ ਦਿੱਤਾ ਜਾਵੇ। ਵੇਖੋ ਜੇ ਸਾਨੂੰ ਸੁੱਖ ਸੁਵਿਧਾਵਾਂ ਜਿਹੜੀਆਂ ਸਪੋਰਟਸ ਵਾਲੇ ਬੰਦੇ ਨੂੰ ਚਾਹੀਦੀਆਂ ਜੋ ਉਹ ਮਿਲ ਜਾਣ, ਅਤੇ ਇੱਕ ਬੰਦਾ ਬਿਨਾਂ ਕੋਚਿੰਗ ਤੋਂ, ਬਿਨਾਂ ਕੁਝ ਸਿੱਖਣ ਤੋਂ ਕਿਸ ਲੈਵਲ 'ਤੇ ਚਲਾ ਜਾਂਦਾ? ਅਤੇ ਜੇ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਵੇ, ਪ੍ਰੋਪਰ ਉਹ ਸੁਵਿਧਾਵਾਂ ਦਿੱਤੀਆਂ ਜਾਣ, ਖੁਰਾਕ ਦਿੱਤੀ ਜਾਵੇ, ਤਾਂ ਅਸੀਂ ਕੀ ਨਹੀਂ ਕਰ ਸਕਦੇ ਯਾਰ। ਇਹ ਬਾਰਡਰ ਦਾ ਇਲਾਕਾ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਰਕਾਰਾਂ ਤੱਕ ਵੀ। ਇਸ ਵੇਲੇ ਨਾ ਇੱਕ ਹੋਰ ਅਪਡੇਟ ਦੇਣਾ ਚਾਹਾਂਗੇ, ਸਾਡੇ ਨਾਲ ਵੀਰ ਬਲਜੀਤ ਸਿੰਘ ਜੀ ਖਹਿਰਾ ਸਾਹਿਬ ਖੇਮਕਰਨ, ਜੋ ਸੀਨੀਅਰ ਹੈਗੇ ਨੇ ਆਪਣਾ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ, ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਖਾਲਸਾ। ਫਤਿਹ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਤੁਹਾਡਾ ਜੀ ਆਇਆਂ ਨੂੰ ਜੀ, ਤੁਸੀਂ ਇਸ ਬਾਰਡਰ ਏਰੀਏ 'ਤੇ ਆਏ ਹੋ ਔਰ ਅੱਜ ਬੜੀ ਸਾਡੇ ਵਾਸਤੇ ਤਾਂ ਭਾਗਾਂ ਭਰੇ ਦਿਨ ਆ ਗਏ ਨੇ, ਖੁਸ਼ੀ ਦਾ ਦਿਹਾੜਾ ਕਿ ਸਾਡੇ ਇਸੇ ਗਰਾਊਂਡ 'ਚੋਂ ਖੇਡਦਾ ਹੋਇਆ ਸਾਡਾ ਵੀਰ ਮਹਿਤਾਬ ਸਿੰਘ, ਬਿਲਕੁਲ ਹੈ, ਜਿਸ ਨੇ ਪੂਰੇ ਵਰਲਡ ਦੇ ਵਿੱਚ ਉਹਦਾ ਨਾਂ ਚਮਕਾਇਆ, ਬਿਲਕੁਲ, ਔਰ ਭਾਰਤ ਲਈ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਪੂਰੇ ਭਾਰਤ ਦੇ ਲਈ ਖੇਡੇਗਾ ਸਾਡਾ ਵੀਰ। ਸੋ ਇਸ ਵਾਸਤੇ ਇਸ ਗਰਾਊਂਡ ਨੇ, ਯਾਨੀ ਕਿ ਇਸ ਬਾਰਡਰ ਏਰੀਏ ਦੇ ਵਿੱਚੋਂ ਇੱਕ ਨੌਜਵਾਨ ਨੂੰ ਕੱਢਿਆ ਜੀ, ਔਰ ਇੱਥੇ ਅੱਜ ਤੱਕ, ਅੱਜ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਕਿ ਲਗਾਤਾਰ ਬੜੀਆਂ ਸਰਕਾਰਾਂ ਆਈਆਂ, ਬੜਾ ਕੁਛ ਹੋਇਆ, ਪਰ ਬਾਰਡਰ ਏਰੀਏ ਬਾਰੇ ਅੱਜ ਤੱਕ ਨਹੀਂ ਸੀ ਕਿਸੇ ਸੋਚਿਆ ਗਿਆ, ਸਹੀ ਹੈ, ਪਰ ਉਸ ਬੰਦੇ ਦੀ ਮਿਹਨਤ ਔਰ ਸਾਡੇ ਸਾਰੇ ਜਿਹੜੇ ਖਿਡਾਰੀ ਵੀਰ ਨੇ ਇਹਨਾਂ ਦੀ ਮਿਹਨਤ, ਕਿਉਂਕਿ ਇੱਥੇ ਰਾਣਾ ਜੀ ਨੇ, ਸਾਰੇ ਖਿਡਾਰੀ ਨੇ ਮੇਰੇ ਵੀਰ, ਇਹ ਸਾਰੇ ਵੀਰ ਇੱਥੇ ਖੇਡਦੇ ਹੁੰਦੇ ਸੀ, ਤਾਂ ਖੇਡ ਖੇਡ ਕੇ ਇਹ ਗੱਲਾਂ ਸਾਰੀਆਂ ਅਸੀਂ ਕਰ ਲਈਆਂ। ਹੁਣ ਅਗਲਾ ਸਵਾਲ ਤੁਹਾਡੇ ਲਈ ਆ, ਹੁਣ ਵੇਖੋ ਪੁਰਾਣੀਆਂ ਸਰਕਾਰਾਂ ਨੂੰ ਅਸੀਂ ਲਾਹਮੇ ਜ਼ਰੂਰ ਦਿੱਤੇ ਆ, ਅਸੀਂ ਹੁਣ ਵੀ, ਮੈਂ ਵੀਡੀਓ 'ਚ ਵੀ ਕਿਹਾ ਕਿ ਪੁਰਾਣੀਆਂ ਸਰਕਾਰਾਂ ਨੇ ਬਾਰਡਰ ਏਰੀਆ ਬਾਰੇ ਸੋਚਿਆ ਨਹੀਂ, ਹੁਣ ਅਗਲੀ ਜ਼ਿੰਮੇਵਾਰੀ ਤੁਹਾਡੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਆ ਕਿ ਬਾਰਡਰ ਨੂੰ ਕੀ ਸੁਵਿਧਾਵਾਂ ਦਿਵਾਉਣੀਆਂ ਨੇ। ਦੇਖੋ ਜੀ, ਬਾਰਡਰ ਏਰੀਏ ਵਾਸਤੇ ਪਹਿਲੀ ਵਾਰ ਹੋਇਆ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਬਜਟ ਸੈਸ਼ਨ ਜਾਰੀ ਹੋਇਆ ਔਰ ਬਜਟ ਦੇ ਵਿੱਚ ਬਾਰਡਰ ਏਰੀਏ ਲਈ ਇੱਕ ਵੱਖਰਾ ਬਜਟ ਰੱਖਿਆ ਗਿਆ, ਪਹਿਲੀ ਵਾਰ ਹੋਇਆ। ਅੱਜ ਤੱਕ ਪਹਿਲਾਂ ਨਹੀਂ ਸੀ ਹੁੰਦਾ ਕਿ ਬਾਰਡਰ ਏਰੀਏ ਨੂੰ ਵੱਧ ਸਹੂਲਤਾਂ ਦੇਣ ਵਾਸਤੇ ਵੱਧ ਬਜਟ ਰੱਖਿਆ ਜਾਵੇ, ਇਹ ਮਾਨ ਸਾਹਿਬ ਨੇ ਸੋਚਿਆ ਕਿ ਉਹਨਾਂ ਨੇ ਹਰ ਇੱਕ ਵਰਗ ਨੂੰ ਸਹੂਲਤ ਦੇਣੀ ਹੈ ਅਤੇ ਬਾਰਡਰ ਏਰੀਆ ਵਾਸਤੇ, ਕਿਉਂਕਿ ਬਾਰਡਰ ਏਰੀਆ ਹਰ ਵਾਰੀ ਲਤਾੜਿਆ ਜਾਂਦਾ ਰਿਹਾ, ਚਾਹੇ ਜੋ ਕੁਛ ਵੀ ਹੋਵੇ ਸਭ ਤੋਂ ਪਹਿਲਾਂ ਬਾਰਡਰ 'ਤੇ ਹੁੰਦਾ, ਤਾਂ ਬਾਰਡਰ ਏਰੀਆ ਲੋਕ ਲਤਾੜੇ ਜਾਂਦੇ ਨੇ ਉਹਨਾਂ ਵਾਸਤੇ। ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਤ ਸਿੰਘ ਮਾਨ ਜੀ ਨੇ ਵੱਖਰਾ ਬਜਟ ਰੱਖਿਆ ਹੈ, ਔਰ ਜੇ ਗੱਲ ਕਰੀਏ ਖੇਡਾਂ ਦੀ ਤਾਂ ਖੇਡਾਂ ਵੱਲ ਬੜੀ ਜ਼ਿਆਦਾ ਰੁਚੀ ਹੈ ਮਾਨ ਸਾਹਿਬ ਦੀ ਜੀ, ਉਹ ਸਰਕਾਰ ਦੀ, ਕਿਉਂਕਿ ਯੂਥ ਨੂੰ ਜਿਹੜਾ ਜੇ 6ਵੇਂ ਦਰਿਆ 'ਚ ਅਸੀਂ ਵਾਪਸ ਲਿਆਉਣਾ, ਬਚਾਉਣਾ ਚਾਹੁੰਦੇ ਹਾਂ, ਅਤੇ ਉਹਦੇ ਵਾਸਤੇ ਖੇਡਾਂ ਹੀ ਅਹਿਮ ਰੋਲ ਨੇ, ਕਿਉਂਕਿ ਜੇ ਖੇਡਾਂ ਅਸੀਂ, ਸਾਡੇ ਬੱਚਿਆਂ ਧਿਆਨ ਖੇਡਾਂ ਵੱਲ ਹੋਵੇਗਾ ਅਤੇ ਤਾਂ ਹੀ
ਹੀ ਉਸ ਦਲਦਲ ਦੇ ਵਿੱਚੋਂ ਨਿਕਲਣਗੇ, ਨਵੇਂ ਬੱਚੇ ਉੱਧਰ ਨਹੀਂ ਫਸਦੇ, ਨਹੀਂ ਪੈਣਗੇ, ਅਤੇ ਇਹ ਬੜਾ ਵੱਡਾ ਉਪਰਾਲਾ ਹੈ। ਔਰ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਬਾਰਡਰ ਏਰੀਏ ਵਾਸਤੇ ਵੱਧ ਤੋਂ ਵੱਧ ਸਹੂਲਤਾਂ ਜਿਹੜੀਆਂ ਦੇਵੇਗੀ, ਜਿਵੇਂ ਔਰ ਹੁਣ ਮੈਂ ਰਵਿੰਦਰ ਭਾਅ ਜੀ ਦਾ ਵੀ ਧੰਨਵਾਦ ਕਰਦਾ, ਸਾਡੇ ਕੋਚ ਸਾਹਿਬ ਨੇ ਜਿਹੜੇ ਤਕਰੀਬਨ 100 ਬੱਚਾ ਰਾਤ ਨੂੰ ਖੇਡਦਾ ਸ਼ਾਮਾਂ ਨੂੰ, ਜਿਹਨਾਂ ਨੂੰ ਇਹ ਕੋਚਿੰਗ ਦਿੰਦੇ ਨੇ, ਅਤੇ ਉਹਨਾਂ ਕੋਚਿੰਗ ਵਿੱਚੋਂ ਬੱਚੇ ਜਿਹੜੇ ਸਿਲੈਕਟ ਹੋ ਕੇ ਇੱਦਾਂ ਹੀ ਤਾਂ ਤਾਂ ਜਾਣੇ ਨੇ, ਅਤੇ ਅਸੀਂ ਤਾਂ ਅੱਜ ਫੁੱਲ ਨਹੀਂ ਸਮਾ ਰਹੇ ਮਹਿਤਾਬ ਸਿੰਘ ਜੀ। ਅੱਜ ਰੱਖ ਦਿਓ ਇੱਕ ਵੱਡੀ ਸਾਰੀ ਮੰਗ, ਸਾਡੀ ਵੀਡੀਓ ਜਿਹੜੀ ਬਾਹਰ ਵਿਦੇਸ਼ਾਂ ਤੱਕ ਜਾਣੀ ਹੈ, ਰੱਖ ਦਿਓ ਵੱਡੀ ਸਾਰੀ ਮੰਗ, ਮਾਨ ਸਾਹਿਬ ਦੇ ਗਾੜੀ ਵੀ ਦਿਓ ਸਾਨੂੰ ਕੁਝ ਨਾ ਕੁਝ। ਨਹੀਂ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ, ਮੰਗਾਂ ਮਾਨ ਸਾਹਿਬ ਨੂੰ ਅਸੀਂ ਪਹਿਲਾਂ ਹੀ ਦੱਸੀਆਂ ਹੋਈਆਂ ਨੇ ਕਿ ਜਿਵੇਂ ਸਾਡਾ ਇਹ ਖੇਡ ਸਟੇਡੀਅਮ ਹੈ, ਹੈ ਨਾ, ਇੱਥੇ ਸਾਨੂੰ ਬਾਰਡਰ ਦੇ ਉੱਤੇ ਇੱਕ ਵਿੰਗ ਚਾਹੀਦਾ, ਉਹਨਾਂ ਨਾਲ ਗੱਲ ਹੋਈ ਸੀ, ਔਰ ਖੇਡ ਮੰਤਰੀ ਸਾਹਿਬ ਸਾਡੇ ਉਹਨਾਂ ਨਾਲ ਵੀ ਗੱਲ ਹੋਈ ਸੀ, ਅਮਿਤ ਹੇਰ ਜੀ, ਔਰ ਉਹਨਾਂ ਨੇ ਵੀ ਇਹ ਵਿਸ਼ਵਾਸ ਦਵਾਇਆ, ਐੱਮ ਐੱਲ ਏ ਸਾਹਿਬ ਸਾਡੇ ਸਰਵਣ ਸਿੰਘ ਧੁੰਨ ਜੀ, ਉਹਨਾਂ ਨਾਲ ਗੱਲ ਹੋਈ ਹੈ, ਉਹ ਸਾਰੇ ਜਾਣੀ ਕਿ ਟੀਮ ਨੇ ਅਸੀਂ ਗੱਲ ਕੀਤੀ, ਵਿਸ਼ਵਾਸ ਦਵਾਇਆ ਕਿ ਅਸੀਂ ਇੱਥੇ ਜਿਹੜਾ ਖੇਡ ਵਿੰਗ ਹੈ ਉਹ ਲੈ ਕੇ ਆਵਾਂਗੇ, ਜਿਹਦੇ ਨਾਲ ਹੋਰ ਜ਼ਿਆਦਾ ਜਾਣੀ ਕਿ ਸਾਨੂੰ ਬੈਨੀਫਿਟ ਮਿਲੇਗਾ, ਸਾਡੇ ਖਿਡਾਰੀਆਂ ਨੂੰ ਬੈਨੀਫਿਟ ਮਿਲੇਗਾ, ਉਹਨਾਂ ਨੂੰ ਸਹੂਲਤਾਂ ਮਿਲਣਗੀਆਂ, ਸੋ ਇਸ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰਤ ਇੱਥੇ ਖੇਡ ਵਿੰਗ ਦੀ ਹੈ। ਆਸ ਰੱਖੀ ਜਾ ਸਕਦੀ ਵੀ ਆਉਣ ਵਾਲੇ ਸਮੇਂ 'ਚ ਹਾਲਾਤ ਸੁਧਰਨਗੇ ਸਾਡੇ। ਹਾਂ ਬਿਲਕੁਲ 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 ਜੀ, ਜ਼ਰੂਰ ਜ਼ਰੂਰ ਪੂਰੀਆਂ ਆਸਾਂ ਰੱਖੀਆਂ ਜਾ ਸਕਦੀਆਂ। ਇੱਕ ਉਹਨਾਂ ਲੋਕਾਂ ਨੂੰ ਮੈਸੇਜ ਵੀ ਲਾ ਦਿਓ ਜਿਹੜੇ ਸਿਰਫ ਸਾਨੂੰ ਨਸ਼ੇੜੀ ਅਤੇ ਸਾਡੇ ਖੇਮਕਰ ਨੂੰ ਜਾਣਦੇ ਵੀ ਇੱਥੇ ਡਰਾਉਣ ਹੀ ਆਉਂਦੇ ਆ, ਸਿਰਫ ਸਮੈਕ ਵਾਲੇ, ਹੋਰ ਕੁਛ ਨਹੀਂ ਆਉਂਦਾ, ਉਹਨਾਂ ਨੂੰ ਇੱਕ ਮੈਸੇਜ ਜ਼ਰੂਰ ਲਾ ਦਿਓ। ਹਾਂਜੀ ਜੀ, ਉਹਨਾਂ ਵਾਸਤੇ ਮੈਸੇਜ ਕੀ, ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ ਨੇ ਕਿ ਇਹ ਬਾਰਡਰ ਏਰੀਏ ਤੋਂ ਅੱਜ ਤੱਕ ਜਿੰਨੇ ਵੀ ਜਿਹੜੇ ਵੱਡੇ ਵੱਡੇ ਕਾਰੋਬਾਰੀਏ ਜੇ ਬਾਹਰ ਗਏ ਨੇ ਤਾਂ ਉਹ ਬਾਰਡਰ ਏਰੀਏ ਤੋਂ ਨਿਕਲ ਕੇ ਗਏ ਨੇ, ਬਿਲਕੁਲ, ਹੈ ਨਾ, ਔਰ ਜੇ ਅੱਜ ਖਿਡਾਰੀ ਜਾ ਰਹੇ ਨੇ ਤਾਂ ਉਹ ਬਾਰਡਰ ਏਰੀਏ ਜਾ ਰਹੇ ਨੇ, ਔਰ ਜੇ ਅਸੀਂ ਗੱਲ ਕਰੀਏ ਸੈਨਾ ਦੀ ਤਾਂ ਸਭ ਤੋਂ ਵੱਧ ਭਰਤੀ ਜਿਹੜੇ ਸਾਡੇ ਬਾਰਡਰ ਏਰੀਏ ਦੇ ਲੋਕ ਵੀਰ ਭਰਾ ਜਿਹੜੇ ਇੱਥੇ ਭਰਤੀ ਹੁੰਦੀ ਸੀ, ਭਰਤੀ ਦੇਖਦੇ ਸੀ, ਉਹ ਅੱਜ ਆਰਮੀ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਸੋ ਬਾਰਡਰ ਏਰੀਏ ਦੇ ਜੁਝਾਰੂ ਜਿਹੜੇ ਸਾਡੇ ਨੌਜਵਾਨ ਯੂਥ ਹੈ ਉਹਨਾਂ ਨੇ ਆਪਣਾ ਅਹਿਮ ਰੋਲ ਨਿਭਾਇਆ ਹੈ, ਔਰ ਇਸ ਵਾਸਤੇ ਇਹ ਤਕਰੀਬਨ ਸਾਰਿਆਂ ਨੂੰ ਅੱਖਾਂ ਖੁੱਲ੍ਹਣ ਗੱਲ ਹੈ ਕਿ ਸਾਡਾ ਜਿਹੜਾ ਇਹ ਬਾਰਡਰ ਬੈਲਟ ਹੈ ਉਸ ਦੇ ਨੌਜਵਾਨ ਜਿਹੜੇ ਨੇ ਉਹ ਜੋਸ਼ੀਲੇ ਨੇ, ਔਰ ਦੇਸ਼ ਦੀ ਭਲਾਈ ਵਾਸਤੇ ਕੰਮ ਕਰਦੇ ਨੇ, ਅਤੇ ਆਪਣਾ ਨਾਮ ਰੋਸ਼ਨ ਕਰਦੇ ਨੇ, ਮਾਪਿਆਂ ਦਾ ਨਾਮ ਰੋਸ਼ਨ ਕਰਦੇ ਨੇ, ਅਤੇ ਇਸ ਵਾਸਤੇ ਜਿਹੜੇ ਸਾਨੂੰ ਅੱਜ ਖੁਸ਼ੀਆਂ ਸਾਡੇ ਵਿਹੜੇ ਵਿੱਚ ਆਈਆਂ ਨੇ ਅਤੇ ਉਹਨਾਂ ਦਾ ਸਾਨੂੰ ਬੜਾ ਚਾਅ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਜੀ ਅਤੇ ਸਾਡੇ ਨਾਲ ਜੁੜਨ ਵਾਸਤੇ। ਬਹੁਤ ਬਹੁਤ ਧੰਨਵਾਦ ਆਪ ਜੀਆਂ ਦਾ, ਆਪ ਜੀਆਂ ਜੀ ਜੀ। ਸੋ ਇਹ ਸਨ ਸਰਦਾਰ ਬਲਜੀਤ ਸਿੰਘ ਜੀ ਖਹਿਰਾ ਸਾਹਿਬ, ਜੋ ਕਿ ਇਸ ਇਲਾਕੇ ਦੇ ਵਿੱਚ ਕਾਫੀ ਆਪਣਾ ਕੱਦ ਰੱਖਦੇ ਨੇ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ। ਅੱਜ ਉਹਨਾਂ ਨੇ ਸਾਨੂੰ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਜਿਹੜੇ ਆ ਕੁਝ ਹੋਰ ਨਜ਼ਰ ਆਉਣਗੇ। ਅਸੀਂ ਵੀ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਹੁਣ ਪਿਛਲੀ ਸਰਕਾਰਾਂ ਵਾਂਗੂ ਇਗਨੋਰ ਨਾ ਕਰਿਓ ਇਸ ਇਲਾਕੇ ਨੂੰ। ਅਸੀਂ ਇੱਕ ਸਿਤਾਰੇ ਦਿੱਤੇ ਨੇ, ਜਿਵੇਂ ਅੱਜ ਅਸੀਂ ਭਾਰਤੀ ਟੀਮ ਨੂੰ ਫੁੱਟਬਾਲ ਦਾ ਪਲੇਅਰ ਦਿੱਤਾ ਹੈ, ਪੁਰਾਣੇ ਸਮੇਂ 'ਚ ਵੀ ਅਸੀਂ ਦਿੰਦੇ ਰਹੇ, ਜਿਵੇਂ ਇੱਕ ਕਰਤਾਰ ਸਿੰਘ ਪਹਿਲਵਾਨ ਹੋਏ ਨੇ ਸਾਡੇ ਇਲਾਕੇ ਦੇ, ਉਹਨਾਂ ਨੇ ਵੀ 9 ਵਾਰ ਲਗਾਤਾਰ ਵਰਲਡ ਚੈਂਪੀਅਨ ਅਸੀਂ ਦਿੱਤਾ। ਹੋਰ ਕਬੱਡੀ ਦੇ ਸਿਤਾਰਿਆਂ ਦੇ ਵਿੱਚ ਸਾਡੇ ਲੋਕ ਜਿਹੜੇ ਆ ਉਹ ਅੱਗੇ ਜਾ ਰਹੇ ਨੇ, ਆਸਟ੍ਰੇਲੀਆ ਤੱਕ ਧੁੰਮਾ ਪਾ ਕੇ ਆਏ ਨੇ। ਅਸੀਂ ਅੱਜ ਸਰਕਾਰਾਂ ਨੂੰ ਇਹ ਗੁਜ਼ਾਰਿਸ਼ ਕਰਾਂਗੇ ਕਿ ਜ਼ਰੂਰ ਇੱਧਰ ਧਿਆਨ ਦਿਓ ਤਾਂ ਜੋ ਬਾਰਡਰ ਬੈਲਟ ਜਿਹੜੀ ਆ ਇਹਦਾ ਹੋਰ ਸੁਧਾਰ ਜਿਹੜਾ ਹੋ ਸਕੇ। ਵੇਖੀ ਵੀ, ਧੰਨਵਾਦ।